बेटा एक बार ना देश पुठी राह तुर पवे ना तो फिर सीधी राह के उत्ते आना बहुत ही मुश्किल। हम मैं जो सोचता कि यह किड़े षडयंत्र रच रहे हैं उस गेम की गल जी कल की अब बिल्कुल वो फोकस रखना कि वह जी एग्रीकल्चर एंड फूड सिक्योरिटी टेक ओवर की गेम है तो उन्होंने हैंड ओवर करना एक दो बंद 75 करोड़ बंद मार के वो गेम की गल करनी है। चाचा जी ये जो कानून आए हैं भावे ये लागू रहन किसानी संघर्ष आप जरूर चाहे कामयाब हो 3 करोड़ रिपील हो जाए इस गल के रिगार्डलैस ये जी गेम है ये 2014 तो ये स्विच ऑन हुई है तो निरंतर चल रही है तो ये गेम ने चलते रहना अज आप उस गेम को समझना चाहना समझा चाहते बेनकाब करना है और बेनकाब ऐसा करना है कि लोगों को पूरी तरह समझ आए बेटा कि हो की है देश दे एग्रीकल्चर ते फूड सिक्योरिटी जो पूरा सिस्टम है धुरी है जी सेंट्रल फ्यूगल फोर्स है वो है फूड कॉर्पोरेशन ऑफ इंडिया। मतलब कि जे तुसी ये टेक ओवर करना है तो मारना किनू पऊ एफसीआई मारना पऊ गल लोगों को समझो जदों उन्हूं मारनगे तो नैचुरल टेक ओवर कौन करू जिहदी भूमिका बनी हुई है जिन्हों साइलो दिते हुए ने रिटेल पावर दी हुई है। हाँ मतलब मकसद के एफसीआई मार के इस देश का यह सारा फूड सिक्योरिटी सिस्टम है। देखो आप एफसीआई दे जे काम देखिए एफसीआई करती की पहली चीज एफसीआई करती है प्रोक्योरमेंट एमएसपी दे प्रोक्योरमेंट करती है मंडिया जाके मेंटेन करती है ट्रांसपोर्ट करती है स्टोर करती है। तीसरा बहुत जरूरी काम बफर स्टॉक कि देश के अंदर कोई आपदा आ जाए कोई मुश्किल समय आ जाए हम कोरोना वायरस आया कि देश के अंदर एक बफर स्टॉक पी रहे देश की फूड सिक्योरिटी की कस्टोडियन बेटा ये तो बहुत बड़ी गल की। देखो एतकी कोरोना वायरस आया कोरोना वायरस के फ्री अनाज वंडिया सरकार ने उस तो बाद भी बफर स्टॉक हजे भी पे है बफर स्टॉक तो उपर पे कुशन है वह शॉक अबजॉर्बर है कि जे माड़ा वक्त आ गया तो असं प्रिपेयर्ड हाँ। तो चौथी चीज जी एफ बहुत जरूरी काम करती है वो पब्लिक डिस्ट्रीब्यूशन सिस्टम 80 करोड़ लोगों को बिल्कुल कि 20 रुपये का अनाज लिता ते गरीब नूं 3 रुपये नूं प्रोवाइड किया इहदा मतलब है सर्विस प्रोवाइडर बिल्कुल इंडियन आर्मी दे वांग पुलिस दे वांग एक डीसी दफ्तर दे वांग एक सर्विस प्रोवाइडर है ये कोई प्रॉफिट मेकिंग कंपनी नहीं है जिहड़ा आपका पैसा आप कमाऊगी जे तुसी 20 रुपये की चीज लैके 3 रुपये की बेचनी है उन्होंने मेनटेन भी करना है स्टोर भी करना है ट्रांसपोर्ट भी करना है देश की बफर स्टॉक भी रखनी है जे तुसी ये सारी सर्विस देनी है तो तुसी एक सर्विस प्रोवाइडर हो थोड़ी आपकी तो कोई इनकम नहीं हो सकती बिल्कुल ते एक सर्विस प्रोवाइडर किवें काम करदा जे सेंटर गवर्नमेंट अपने बजट विचों एक बजट अलॉट कर दी है हर साल भी थोड़ा इस सारा खर्चा वो आप कैश फ्लो है ही नहीं उसका कैश फ्लो है ही नहीं अपनी इनकम है नहीं बिल्कुल ठीक है। हुण जे आपां उसनूं मारन दा तरीका देखिए ते पहला तरीका एफसीआई नूं खत्म करन दा है फाइनेंशियल कि फाइनेंशियली उसनूं किस तरह मारेगा 1965 च एफसीआई बन गई 1965 तो 2014 तक एफसीआई दे सिर्फ कुल कर 91,000 करोड़ है 91,000 करोड़ ठीक है 2014 तो 2020 31 अक्टूबर 2020 4 लाख करोड़ 5 साल 3 गुना हो गया लेकिन ये इंटेंशनली कीता गया इंटेंशनली ये डेलिबरेट मैकेनिज्म नाल कीता गया जदों ये तुसी प्रूव करोगे ना लोगों को फिर ये समझ आ जू लोगों को भी ये जिहड़ी गेम हर पासे चल रही है वो ये है कि सरकारी अदारा मारो सरकारी खजाना उन्हों मारो उहदे चों चीज कढो ते वो अपने चहीतियां दे अंबानी अडानी दे खीसे च पाओ ए वेखो तुसी किसान स्टेट मेरे हिसाब नाल 3 चीजां आ जांदियां ने किसान स्टेट ते कंज्यूमर जिहड़ा देश दा हर आदमी कोई रोटी सामने खाए बिल्कुल उहनूं मारिया जा रिहा हुण आप जिहनूं देखीए इहदा मॉडल की है जे तुसी 2014 तों पहलां देखो जिहड़ा सरकार बजट एलोकेट करदी सी एफसीआई नूं सरकार कदे उहदा 120% दे दिंदी सी मैनूं पता सरदार मनमोहन सिंह ने जिन्ना एलोकेट किया जे 1 लाख करोड़ एलोकेट किया तो कदे 1 लाख 10 दिता कदे 1 लाख 15 दिता तो कदे 1 लाख 20 5-10% एक्सट्रा ही एलोकेट करता गया इहदा मतलब झंडे च डंडा ला रहे एलोकेशन जिन्नी है जिवें एलोकेशन इन्होंने की फूड सिक्योरिटी 1,84,000 दिता कहना 1,08,000 करोड़ उहदे विचों 1,51,000 करोड़ रुपया
एफसीए ਦਾ ਸੀਗਾ ਦਿੱਤਾ ਕਿੰਨਾ 75,000 ਕਰੋੜ ਮਰਨੀਓ ਹੈ ਜਿਹੜੀ ਜਿਹੜੇ ਸਰਕਾਰੀ ਅਦਾਰੇ ਦਾ ਸਟੈਚੂਟਰੀ ਬਾਡੀ ਦਾ ਆਪਦਾ ਕੋਈ ਕੈਸ਼ ਫਲੋ ਨਹੀਂ ਆਪਦੀ ਕੋਈ ਕਮਾਈ ਨਹੀਂ ਜੇ ਤੁਸੀਂ ਉਹਨੂੰ ਇਹ ਕਹੋਗੇ 75,000 ਕਰੋੜ ਘੱਟ ਦੇ ਰਹੇ ਹਾਂ ਤੈਨੂੰ ਤੇ ਤੂੰ ਕਰਜ਼ੇ ਲੈ ਉਹਨੇ ਮਰ ਰਹੀ ਹੈ ਦੇਖੋ ਸਰਕਾਰ ਨੇ ਜੇ ਤੁਸੀਂ ਦੌਰ 14 ਤੋਂ ਬਾਅਦ ਦੇਖੋ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ 120 ਕਦੇ 115 ਕਦੇ 8 ਤੇ 14 ਤੋਂ ਬਾਅਦ ਦੇਖੋ ਕੀ ਹੋਣ ਲੱਗ ਗਿਆ ਕਦੇ 80% ਐਲੋਕੇਸ਼ਨ ਦਾ ਕਦੇ 69% ਐਲੋਕੇਸ਼ਨ ਦਾ ਕਦੇ 60% ਐਲੋਕੇਸ਼ਨ ਦਾ ਜਿਹੜਾ ਤੁਸੀਂ ਆ 184,000 ਤੇ 108,000 ਐਗਜ਼ਾਮਪਲ ਦਿੱਤਾ ਪਿਛਲੇ ਸਾਲ 2019 ਵੀ ਦਾ ਇਹਨਾਂ ਨੇ 59% ਦਿੱਤਾ ਮਤਲਬ 41% ਪੈਸਾ ਨਹੀਂ ਦਿੱਤਾ ਜੋ ਤੁਸੀਂ ਐਲੋਕੇਟ ਕਰਕੇ 41% ਪੈਸਾ ਨਹੀਂ ਦੋਗੇ ਮਰ ਰਹੀ ਹੈ ਉਹਨੇ ਮਰਨਾ ਹੀ ਹੈ ਜਾਣ ਬੁੱਝ ਕੇ ਮਾਰ ਰਹੇ ਉਹ ਕੀ ਕਰਦੀ ਹੈ ਉਹ ਕਰਜ਼ ਲੈਂਦੀ ਇਹ ਕਰਜ਼ਾ ਜਿਹੜਾ ਹੈ ਨਾ ਇਹਦੇ ਚ ਵੀ ਇਹਨਾਂ ਨੇ ਬਹੁਤ ਡੂੰਘੀ ਗੇਮ ਰੱਖ ਰੱਖੀ ਹੈ ਇਹ ਕਰਜ਼ਾ ਵੀ ਇਹਨਾਂ ਨੇ ਜਾਣ ਬੁੱਝ ਕੇ ਇਹੋ ਜਿਹੀ ਥਾਂ ਤੋਂ ਦਵਾਇਆ ਜਿਹਦੇ ਰੇਟ ਆਫ ਇੰਟਰਸਟ ਬਹੁਤ ਉੱਚੇ ਹੈ ਔਰ ਉਹ ਗਰੀਬਾਂ ਦਾ ਪੈਸਾ ਗਰੀਬਾਂ ਦਾ ਪੈਸਾ NSSF ਨੈਸ਼ਨਲ ਸਮਾਲ ਸੇਵਿੰਗ ਫੰਡ ਕੀ ਹੈ ਉਹ ਦੇਖੋ ਕਿਸਾਨ ਵਿਕਾਸ ਪੱਤਰ ਠੀਕ ਹੈ ਪੋਸਟ ਆਫਿਸ ਵਾਲੇ ਜਿਹੜੇ ਛੋਟੇ ਸੇਵਿੰਗ ਹੁੰਦੇ ਜਿਹੜੀਆਂ 500 ਕੇ ਦਾ 1000 ਕੇ ਦਾ ਪ੍ਰੋਵੀਡੈਂਟ ਫੰਡ ਮਿਡਲ ਕਲਾਸ ਆਦਮੀ ਦਾ ਠੀਕ ਹੈ ਨੈਸ਼ਨਲ ਸੇਵਿੰਗ ਫੰਡ ਇਹੀ ਨੈਸ਼ਨਲ ਸਪੋਂਸਰਿੰਗ ਸਰਟੀਫਿਕੇਟ ਬਿਲਕੁਲ ਉਹ ਰਿਸਕ ਆ ਗਿਆ ਬਿਲਕੁਲ ਔਰ ਉਸ ਦੇ ਇਲਾਵਾ ਜਦੋਂ ਉਹਨੂੰ ਰਿਸਕ ਦੇ ਵਿੱਚ ਪਾਉਂਦੇ ਹੋ ਤੁਸੀਂ ਗਰੀਬ ਆਦਮੀ ਦੇ ਪੈਸੇ ਨੂੰ ਇਹਦੇ ਨਾਲ ਨਾਲ ਹਾਈ ਰੇਟ ਆਫ ਇੰਟਰਸਟ ਦੇ ਉੱਤੇ ਦੇ ਕੇ ਇਹ ਇਨਸ਼ੋਰ ਕੀਤਾ ਵੀ ਇਹ ਤੇਜ਼ੀ ਨਾਲ ਮਰੇ ਬਿਲਕੁਲ ਇਹ ਮਤਲਬ ਜਾਣ ਬੁੱਝ ਕੇ ਇੰਟੈਂਸ਼ਨਲੀ ਡੈਲੀਬਰੇਟ ਮੈਕੈਨਿਜ਼ਮ ਦੇ ਨਾਲ ਮਰਿਆ ਗਿਆ ਮਤਲਬ ਇਸ ਗੱਲ ਨੈਸ਼ਨਲ ਸਮਾਲ ਸੇਵਿੰਗ ਫੰਡ ਦਾ ਪੈਸਾ ਪਹਿਲਾਂ ਇਸ ਤਰ੍ਹਾਂ ਦੀ ਪੀਐਸਯੂ ਨੂੰ ਨਹੀਂ ਦਿੱਤਾ ਜਾਂਦਾ ਸੀ ਸਟੇਟਾਂ ਨੇ ਨਾ ਕੀਤੀ ਹੈ ਸਟੇਟਾਂ ਨੇ ਨਾ ਕੀਤੀ ਹੈ ਕਿਉਂਕਿ ਉਹ ਹਾਈ ਰੇਟ ਆਫ ਇੰਟਰਸਟ ਹੈ 2015 ਤੋਂ ਛੋਟੀ ਫਾਈਨੈਂਸ਼ੀਅਲ ਕਮਿਸ਼ਨ ਹੈ ਜਿਹਦੀ ਰਿਪੋਰਟ ਜਨਵਰੀ 2015 ਸੈੱਟ ਕੀਤੀ ਗਈ ਉਹਨੇ ਬੋਲਿਆ ਕਿ ਦੇਸ਼ ਦੇ ਅਲੱਗ ਅਲੱਗ ਸੂਬੇ ਜ਼ਿਆਦਾ ਕਰਜ਼ ਥੱਲੇ ਆ ਰਹੇ ਹੈ ਜ਼ਿਆਦਾ ਜਲਦੀ ਕਰਜ਼ ਥੱਲੇ ਆ ਰਹੇ ਹੈ ਇਸ ਲਈ ਇਹਨਾਂ ਨੂੰ ਮਦਦ ਕਿਵੇਂ ਕੀਤੀ ਜਾਏ ਉਹਨੇ ਦੇਖਿਆ ਕਿ ਨੈਸ਼ਨਲ ਸਮਾਲ ਸੇਵਿੰਗ ਫੰਡ ਤੋਂ ਪੈਸੇ ਲੈਂਦੇ ਡਾਇਰੈਕਸ਼ਨ ਦਿੱਤੀ ਵੀ ਨਾ ਲਓ ਨਾ ਲਓ ਤੁਸੀਂ ਮਾਰਕੀਟ ਤੋਂ ਲੈ ਲਓ ਜੇ ਤੁਸੀਂ ਬੈਂਕ 'ਚ ਪੈਸਾ ਜਮ੍ਹਾਂ ਕਰਾਉਂਦੇ ਹੋ ਉਹ 5-6% ਦੇ ਕਰਾਉਂਦੇ ਹੋ 8% ਦੇ ਕਰਾਉਂਦੇ ਹੋ ਬੈਂਕ ਤੁਹਾਨੂੰ ਉਹ 10 ਤੇ ਦੇਊਗਾ 9 ਤੇ ਦੇ 8 ਤੇ ਉੱਤੇ ਪਰ ਫਾਈਨੈਂਸ ਮਿਨਿਸਟਰ ਨੇ ਕੀ ਕੀਤਾ ਉਹਨੇ ਇਹ ਗਰੀਬਾਂ ਦੀ ਸੇਵਿੰਗਸ ਦਾ ਪੈਸਾ ਐਟ ਰਿਸਕ ਪਾਤਲਾ ਪਬਲਿਕ ਸੈਕਟਰ ਅੰਟੇਕਿੰਗ ਦੇਣਾ ਸਟਾਰਟ ਕਰਤਾ ਜੋ ਕਿ 2014 ਤੋਂ ਬਾਅਦ ਇੱਕ ਤਾਂ 500 ਗੁਣਾ ਵੱਧ ਗਿਆ ਪੀਐਸਐਨ ਦੇਣਾ ਉਹਦੇ ਵਿੱਚ ਏਅਰ ਇੰਡੀਆ ਵਰਗੀਆਂ ਤੇ ਐਫਸੀਏ ਵਰਗੀਆਂ ਆਰਗੇਨਾਈਜੇਸ਼ਨ ਨੇ ਏਅਰ ਇੰਡੀਆ ਜੋ ਡੁੱਬ ਰਹੀ ਹੈ ਐਫਸੀਏ ਜੋ ਖੁਦ ਕੁਝ ਕਮਾਈ ਨਹੀਂ ਸਕਦੀ ਸਟਾਰ ਮਨਮੋਹਨ ਸਿੰਘ ਕਰਦਾ ਹੁੰਦਾ ਸੀ ਵੇਜ ਐਂਡ ਐਡਵਾਂਸਸ ਦੇ ਵਿੱਚ 31 ਮਾਰਚ ਤੱਕ ਪੈਸੇ ਪੂਰੇ ਕਰ ਦਿੰਦੇ ਹੁੰਦੇ ਬਿਲਕੁਲ ਇਹ ਕਹਿੰਦੇ ਸੀ ਕਿ ਐਫਸੀਏ ਨੂੰ ਜੋ ਪੈਸੇ ਦੇਣੇ ਤੁਹਾਨੂੰ ਲੋਡ ਕਰਤੇ ਵੀ 31 ਮਾਰਚ ਤੱਕ ਤੁਹਾਨੂੰ ਪੂਰੇ ਕਰ ਦਿੰਦੇ ਬਿਲਕੁਲ ਤਾਂ ਹੀ ਐਫਸੀਏ ਕਰਜ਼ਾ ਹੀ ਨਹੀਂ ਹੋਈ ਤਾਂ ਹੀ ਦੇਸ਼ ਦਾ ਫੂਡ ਸਿਕਿਉਰਿਟੀ ਸੇਫ ਸੀ ਐਗਰੀਕਲਚਰ ਸੇਫ ਸੀ ਇਹਨਾਂ ਨੇ ਤਾਂ ਜਿਹੜਾ ਪੈਸਾ ਐਲੋਕੇਟ ਵੀ ਕੀਤਾ ਉਹਦੇ ਵਿੱਚੋਂ ਵੀ 20% ਦਿੱਤਾ ਨਹੀਂ ਉਹ ਵੀ ਕਹੀ ਗਏ ਕਰਜ਼ਾ ਲਓ ਇਹ ਦੇਸ਼ ਦਾ ਵੀ ਇਹੀ ਹਾਲ ਕੀਤਾ ਪਹਿਲਾਂ ਇਸ ਦੇਸ਼ ਦੇ ਉੱਤੇ 1 ਸਾਲ ਦੇ ਵਿੱਚ 74,000 ਕਰੋੜ ਰੁਪਇਆ ਕਰਜ਼ਾ ਚੜਦਾ ਹੁੰਦਾ ਸੀ ਇਹ ਆਏ 7 ਲੱਖ ਤੋਂ ਉੱਤੇ ਕਰਜ਼ਾ 1 ਸਾਲ ਦੇ ਵਿੱਚ ਪਹਿਲਾਂ ਮਹੀਨੇ ਦੇ ਵਿੱਚ 6,000 ਕਰੋੜ ਚੜਦਾ ਹੁੰਦਾ ਸੀ ਇਹ ਆਏ 60,000 ਕਰੋੜ ਜਿਸ ਤਰ੍ਹਾਂ ਚਾਹੀਏ ਇਹਨਾਂ ਨੇ ਦੇਸ਼ ਮਾਰਿਆ ਉਸੇ ਤਰ੍ਹਾਂ ਉਹਦਾ ਛੋਟਾ ਐਗਜ਼ਾਮਪਲ ਇਹ ਐਫਸੀਏ ਮਾਰਨ ਦਾ ਐਗਜ਼ਾਮਪਲ ਹੈ ਇਸ ਤਰ੍ਹਾਂ ਐਫਸੀਏ ਨੂੰ ਮਾਰ ਰਹੇ ਨੇ ਮਕਸਦ ਨਾਲ ਇੱਕ ਪਰ ਬੰਨੇ ਪਰਪਸ ਨਾਲ ਮਾਰ ਰਹੇ ਨੇ ਕਿ 2 ਪੂੰਜੀਪਤੀਆਂ ਨੂੰ ਪੂਰੇ ਦੇਸ਼ ਦੀ ਇਕਨੋਮੀ ਹੈਂਡਓਵਰ ਕਿਵੇਂ ਕਰਨੀ ਜੇ ਆਪਾਂ ਇਸ ਨੂੰ ਇਕਨੋਮਿਕ ਤੋਂ ਹਟ ਕੇ ਹੁਣ ਇੱਕ ਵੱਡੀ ਚੀਜ਼ ਕੋਈ ਐਫਸੀਏ ਇੱਕ ਬਹੁਤ ਵੱਡੀ ਆਰਗੇਨਾਈਜੇਸ਼ਨ ਹੈ ਉਹਦੇ ਬਹੁਤ ਵੱਡੇ ਐਡਮਿਨਿਸਟ੍ਰੇਸ਼ਨ ਮੈਨੇਜਮੈਂਟ ਲੌਜਿਸਟਿਕ ਸਿਸਟਮ ਨੇ ਪੂਰੇ ਦੇਸ਼ ਪਰ ਅੰਦਰ ਸਟੋਰੇਜ ਮੇਨਟੇਨੈਂਸ ਟਰਾਂਸਪੋਰਟ ਬਹੁਤ ਵੱਡਾ ਕਾਰੋਬਾਰ ਹੈ ਇਹਨਾਂ ਨੇ ਉਹਨੂੰ ਨੀਚੋਂ ਖੋਖਲਾ ਕਰ ਉਹ ਸਾਰਾ ਕੁਝ ਜੋ ਚੰਗਾ ਸੀ ਅਡਾਨੀ ਨੂੰ ਦੇਣਾ ਸਟਾਰਟ ਕਰਤਾ ਅੱਜ ਦੇ ਟਾਈਮ ਦੇਸ਼ ਦੇ ਅੰਦਰ 5,75,000 ਮੈਟ੍ਰਿਕ ਟਨ ਸੈਲੋ ਹੋਲਡਿੰਗ ਕਪੈਸਿਟੀ ਅਡਾਨੀ ਦੀ ਸਿਰਫ ਪੰਜਾਬ ਹਰਿਆਣਾ ਵੈਸਟ ਬੰਗਾਲ ਮਹਾਰਾਸ਼ਟਰ ਕਰਨਾਟਕਾ ਤੇ ਤਾਮਿਲਨਾਡੂ ਚ ਤੇ 3 ਲੱਖ ਕਰੋੜ ਉੱਥੇ ਆ ਕਰੋੜ ਮੱਧ ਪ੍ਰਦੇਸ਼ ਮੈਟ੍ਰਿਕ ਟਨ ਮਤਲਬ 8,75,000 ਕਰੋੜ ਉਹ ਸੈਲੋ ਬਣੇ ਬਣਾਈ ਬੈਠਾ ਕਿੱਥੇ ਬਣਾਈ ਬੈਠਾ ਐਫਸੀਆਈ ਦੀ ਸਰਕਾਰੀ ਜ਼ਮੀਨ 30 ਸਾਲ ਦਾ ਕੰਟਰੈਕਟ ਐਫਸੀਆਈ ਤੋਂ ਲੈ ਕੇ 5% ਜੇ ਸਟੋਰੇਜ ਕਰੇਗਾ ਤੇ ਤੈਨੂੰ 100% ਦਾ ਪੈਸਾ ਦੇਵਾਂਗੇ ਦੇਖੋ ਮਤਲਬ 70 ਕਰੋੜ ਗਰੀਬ ਬੰਦੇ ਨੂੰ ਕਿਸਾਨ ਨੂੰ ਤੁਸੀਂ ਉਹਦੀ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਦਿਓਗੇ ਔਰ ਤੁਸੀਂ ਅਡਾਨੀ ਨੂੰ 5% ਜਮ੍ਹਾਂ ਕਰਨ ਦੀ ਥਾਂ ਦੇ ਕੇ ਕਹੋਗੇ 100 ਜਿਹੜੀ 95 ਖਾਲੀ ਪਈ ਹੈ ਉਹਦੇ ਪੈਸੇ ਤੂੰ ਲੈ ਮਿੱਤਰਾ ਫਿਰ ਇਨਫਲੇਸ਼ਨ ਦੇ ਨਾਲ ਉਹਦੇ ਰੈਂਟ ਪੂਰੀ ਤਰ੍ਹਾਂ ਕਨੈਕਟ ਕਰਤੇ ਕਿਉਂਕਿ ਜੇ ਮਹਿੰਗਾਈ ਵੱਧਦੀ ਹੈ ਜਿਉਂ-ਜਿਉਂ ਮਹਿੰਗਾਈ ਵਧੂਗੀ ਉਦਾਂ ਹੀ ਉਦਾਂ ਤੈਨੂੰ ਰੈਂਟ ਮਤਲਬ ਸਰਕਾਰੀ ਜ਼ਮੀਨ ਸਰਕਾਰੀ ਅਦਾਰਾ ਉਹਦੇ ਉੱਤੇ ਸਾਈਲੋ ਇਹਦੇ ਫਿਰ 6-6, 7-7 ਟ੍ਰੇਨਾਂ ਦੇ 7 ਟ੍ਰੇਨਾਂ ਲਾਤੀਆਂ ਸੈਲੋ ਨੇ ਸਿੱਧੀ ਹਾਂ ਹਾਂ ਠੀਕ ਹੈ ਉਹ ਫੈਸਿਲਿਟੇਸ਼ਨ 28 ਸਟੋਰੇਜ ਸੈਂਟਰ ਨੇ 10 ਸਟੇਟਾਂ 'ਚ ਇਨਫਰਾਸਟ੍ਰਕਚਰ ਦਿੱਤਾ ਮਤਲਬ ਲੋਕਾਂ ਦੀ ਸਰਕਾਰ ਹੁੰਦੀ ਹੈ ਲੋਕਾਂ ਦੇ ਵਾਸਤੇ ਇਹਨਾਂ ਨੇ ਲੋਕਾਂ ਦੀ ਸਰਕਾਰ ਦੋ ਬੰਦਿਆਂ ਦੇ ਵਾਸਤੇ ਮਤਲਬ ਰਫਾ ਦਫਾ ਕੀਤੇ ਪਏ ਔਰ ਆਪਣੀਆਂ ਜੇਬਾਂ 'ਚ ਪਾਏ ਆਪਣੇ ਪਰਪਸ ਦੇ ਲਈ ਇਲੈਕਸ਼ਨਾਂ ਨੂੰ ਲੜਨ ਦੇ ਲਈ ਯੂਜ਼ ਕੀਤੇ ਮੀਡੀਆ ਕੰਟਰੋਲ ਕਰਨ ਲਈ ਯੂਜ਼ ਕੀਤੇ
70% मीडिया आज इन्हों के कंट्रोल।